ਰੇਡੀਓ ਹਾਂਜੀ 1674 ਐ। ਸਮਾਂ ਹੋ ਚੁੱਕਾ ਅੱਜ ਦੇ ਵਿਚਾਰ ਉੱਤੇ, ਅੱਜ ਦੀ ਛੋਟੀ ਜਿਹੀ ਕਹਾਣੀ ਉੱਤੇ ਝਾਤੀ ਮਾਰਨ ਦਾ। ਅੱਜ ਦੀ ਕਹਾਣੀ ਇੱਕ ਐਸੇ ਵਿਅਕਤੀ ਦੀ ਕਹਾਣੀ ਜਿਹੜਾ ਦੇਖਣ ਨੂੰ ਥੋੜ੍ਹਾ ਜਿਹਾ ਆਮ ਦੇ ਨਾਲੋਂ ਸਿਧਰਾ ਲੱਗਦਾ ਹੈ। ਸੋ ਇੱਕ ਸ਼ਹਿਰ ਦੇ ਵਿੱਚ ਇੱਕ ਛੋਟੀ ਜਿਹੀ ਗਲੀ ਦੇ ਵਿੱਚ ਬੈਠਾ, ਉਹਦੇ ਲੀੜੇ ਲੱਤੇ ਤੋਂ, ਉਹਦੇ ਕੱਪੜਿਆਂ ਤੋਂ, ਉਹਦੇ ਮੂੰਹ ਮਾਂਦਰੇ ਤੋਂ ਭਲੀ ਭਾਂਤ ਲੱਗ ਰਿਹਾ ਕਿ ਸ਼ਾਇਦ ਇਹ ਮੰਗ ਕੇ ਹੀ ਖਾਂਦਾ, ਯਾਨੀ ਕਿ ਮੰਗਦਾ। ਆਮ ਵਿਅਕਤੀ ਦੇ ਨਾਲੋਂ ਥੋੜ੍ਹੀ ਸਮਝ ਵੀ ਘੱਟ ਹੋਣ ਦੀ ਭਲੀ ਭਾਂਤ ਹੀ ਉਹਦੀ ਦਿੱਖ ਤੋਂ ਪਤਾ ਲੱਗ ਜਾਂਦਾ। ਇੱਕ ਲੜਕਾ ਜਿਹਨੇ ਸੋਚਿਆ ਕਿ ਮੈਂ ਹੋਵੇ ਨਾ ਤੈਨੂੰ ਖਾਣਾ ਦੇ ਦਿਆਂ, ਪੈਸੇ ਮੰਗ ਤਾਂ ਰਿਹਾ ਪਰ ਆਪਾਂ ਅਕਸਰ ਹੀ ਪੈਸੇ ਦੇਣ ਤੋਂ ਕਤਰਾਉਂਦੇ ਹਾਂ। ਬੜਿਆਂ ਦੀ ਸਾਡੀ ਆਦਤ ਹੈ, ਬੜਿਆਂ ਨੇ ਆਪਾਂ ਆਪਣਾ ਨੇਮ ਬਣਾਇਆ ਕਿ ਨਹੀਂ ਪੈਸੇ ਨਹੀਂ ਦੇਣੇ, ਪੈਸੇ ਦੇ ਨਾਲ ਹੀ ਕਈ ਵਾਰੀ ਗਲਤ ਕਰ ਦਿੰਦੇ ਆ, ਕਈ ਵਾਰੀ ਜਾਣ ਬੁੱਝ ਕੇ ਪੈਸੇ ਮੰਗ ਰਹੇ ਹੁੰਦੇ ਆ, ਹੋਰ ਇਹਨਾਂ ਦਾ ਹੌਂਸਲਾ ਵੱਧਦਾ। ਸੋ ਇਸ ਕਰਕੇ ਆਪਾਂ ਅਕਸਰ ਹੀ ਖਾਣਾ ਔਫਰ ਕਰ ਦਿੰਦੇ ਹਾਂ। ਉਸੇ ਤਰ੍ਹਾਂ ਹੀ ਇਸ ਲੜਕੇ ਨੇ ਵੀ ਕੀਤਾ। ਲੜਕੇ ਨੇ ਜਾ ਕੇ ਪੈਸੇ ਦੇਣ ਦੀ ਬਜਾਏ ਉਹਨੂੰ ਕਿਹਾ ਕਿ ਤੂੰ ਮੇਰੇ ਕੋਲੋਂ ਖਾਣਾ ਲੈ ਲੈ, ਆ ਤੈਨੂੰ ਮੈਂ ਬਾਏ ਕਰਕੇ ਖਾਣਾ ਦੇ ਦਿੰਦਾ। ਅਤੇ ਇਸ ਮੰਗਤੇ ਨੇ, ਇਸ ਸਿਧਰੇ ਵਿਅਕਤੀ ਨੇ ਖਾਣਾ ਲੈਣ ਤੋਂ ਮਨਾ ਕਰ ਦਿੱਤਾ ਅਤੇ ਉੱਥੋਂ ਭੱਜਣ ਲੱਗ ਪਿਆ। ਲੜਕੇ ਨੇ ਆਪਣੇ ਦਿਮਾਗ 'ਚ ਸੋਚਿਆ ਕਿ ਵੇਖਿਆ ਇਹ ਲੋਕ ਜਾਣ ਬੁੱਝ ਕੇ ਇੱਦਾਂ ਹੀ ਕਰਦੇ ਨੇ, ਇਹਨਾਂ ਨੂੰ ਕੋਈ ਪੈਸੇ ਦੀ ਘਾਟ ਨਹੀਂ ਹੁੰਦੀ, ਖਾਣਾ ਵੀ ਇਹਨਾਂ ਦੇ ਕੋਲ ਹੁੰਦਾ, ਜਾਣ ਬੁੱਝ ਕੇ ਆਦਤ ਪੈ ਗਈ ਇਹਨਾਂ ਦੀ, ਜਾਣ ਬੁੱਝ ਕੇ ਮੰਗਣਾ ਇਹਨਾਂ ਨੂੰ ਵਧੀਆ ਲੱਗਦਾ, ਅਤੇ ਜਾਂ ਇੱਦਾਂ ਕਹਿ ਲਈ ਕਿ ਪੈਸੇ ਕਮਾਉਣ ਦਾ ਢੰਗ ਹੀ ਇਹ ਆ, ਰੋਜ਼ਗਾਰ ਹੀ ਇਹੋ ਆ। ਜਿਹੜੇ ਰਾਹ ਨੂੰ ਉਹ ਭੱਜਿਆ, ਲੜਕੇ ਨੇ ਵੀ ਉਸੇ ਰਾਹ ਨੂੰ ਹੀ ਆਪਣੇ ਕੰਮ 'ਤੇ ਜਾਣਾ ਸੀ। ਸੋ ਅੱਗੇ ਚੱਲ ਕੇ ਫਿਰ ਦੁਬਾਰਾ ਉਹਨੂੰ ਵੇਖਿਆ ਅਤੇ ਉਹਦੇ ਮੁੜ ਮੁੜ ਕੇ ਵੇਖਣ ਤੋਂ, ਉਹਦੀਆਂ ਹਰਕਤਾਂ ਤੋਂ ਇਹ ਚੀਜ਼ ਤੈਅ ਹੋ ਗਈ ਕਿ ਉਹ ਥੋੜ੍ਹਾ ਜਿਹਾ ਸਿੱਧਰ ਹੈ। ਤੋਂ ਲੜਕੇ ਦੇ ਦਿਮਾਗ 'ਚ ਆਇਆ ਕਿ ਹੋਵੇ ਨਾ ਤਾਂ ਇਹਨੂੰ ਮੈਂ ਪੁੱਛ ਹੀ ਲਵਾਂ, ਕੋਈ ਹੋਰ ਨਾ ਜ਼ਰੂਰਤ ਹੋਵੇ ਇਹਦੀ, ਆਖਿਰਕਾਰ ਰੋਟੀ ਤੋਂ ਇਹਨੇ ਨਾ ਕਿਉਂ ਕੀਤੀ, ਆਖਿਰਕਾਰ ਇਹਨੂੰ ਸਮਝਾਉਣਾ ਬਣਦਾ ਕਿ ਪੈਸੇ ਹੀ ਕਿਉਂ ਚਾਹੀਦੇ ਨੇ ਇਹਨੂੰ। ਲੜਕਾ ਇਸ ਮੰਗਤੇ ਦੇ ਕੋਲ ਗਿਆ ਅਤੇ ਕਿਹਾ ਤੂੰ ਰੋਟੀ ਤੋਂ ਮੈਨੂੰ ਮਨਾ ਕਿਉਂ ਕੀਤਾ, ਆਖਿਰਕਾਰ ਰੋਟੀ ਦੇ ਲਈ ਕਰਦਾ ਹੈ ਨਾ ਇਹ ਸਾਰਾ ਕੁਛ, ਤੈਨੂੰ ਰੋਟੀ ਚਾਹੀਦੀ ਹੋਊਗੀ, ਜੇ ਮੈਂ ਤੈਨੂੰ ਪੈਸੇ ਦੇ ਵੀ ਦਊਂਗਾ, ਜੇ ਲੋਕ ਤੈਨੂੰ ਪੈਸੇ ਦੇ ਰਹੇ ਨੇ ਤਾਂ ਪੈਸਿਆਂ ਦਾ ਕੀ ਕਰੇਂਗਾ, ਰੋਟੀ ਕਰੇਂਗਾ ਨਾ, ਰੋਟੀ ਬਾਏ ਕਰੇਂਗਾ, ਅਤੇ ਰੋਟੀ ਤੈਨੂੰ ਮੈਂ ਖਵਾ ਰਿਹਾ ਅਤੇ ਉਸ ਤੋਂ ਕਿਉਂ ਭੱਜ ਰਿਹਾ, ਤੁਸੀਂ ਲੋਕ ਮਿਹਨਤ ਤੋਂ ਭੱਜਦੇ ਹੋ, ਮਿਹਨਤ ਕਰਿਆ ਕਰੋ ਅਤੇ ਖਾਇਆ ਕਰੋ। ਅਤੇ ਉਸ ਮੰਗਤੇ ਨੇ ਕਿਹਾ ਮੇਰੇ ਕੋਲ ਰੋਟੀ ਔਲਰੇਡੀ ਸੀਗੀ, ਇਸ ਕਰਕੇ ਮੈਂ ਤੇਰੇ ਕੋਲੋਂ ਰੋਟੀ ਨਹੀਂ ਲਈ। ਉਹਨੇ ਆਪਣੇ ਕੋਲ ਇੱਕ ਮੈਲੇ ਜਿਹੇ ਬੈਗ ਦੇ ਵਿੱਚੋਂ ਰੋਟੀ ਕੱਢ ਕੇ ਦਿਖਾਈ ਕਿ ਤੁਹਾਡੇ ਤੋਂ ਪਹਿਲਾਂ ਕੋਈ ਭਲਾ ਪੁਰਸ਼ ਆਇਆ ਸੀ, ਉਹ ਮੈਨੂੰ ਰੋਟੀ ਦੇ ਗਿਆ ਸੀ ਅਤੇ ਮੈਂ ਇੱਕ ਤੋਂ ਵੱਧ ਰੋਟੀ ਮੈਂ ਨਹੀਂ ਲੈਂਦਾ, ਜਦੋਂ ਮੈਨੂੰ ਕੋਈ ਇੱਕ ਜਣਾ ਰੋਟੀ ਦੇ ਜਾਂਦਾ ਤਾਂ ਉਸ ਤੋਂ ਬਾਅਦ ਮੈਂ ਬਾਕੀਆਂ ਦੇ ਕੋਲੋਂ ਫਿਰ ਰੋਟੀ ਨਹੀਂ ਲੈਂਦਾ, ਰੋਟੀ ਖਰਾਬ ਹੋ ਜਾਂਦੀ ਹੈ, ਤੁਹਾਨੂੰ ਪਤਾ ਰੋਟੀ ਖਰਾਬ ਹੋ ਜਾਂਦੀ ਹੈ। ਮੈਨੂੰ ਕਿਸੇ ਨੇ ਦੱਸਿਆ ਕਿ ਜਿੰਨੀ ਜ਼ਰੂਰਤ ਹੋਵੇ ਓਨੀ ਰੋਟੀ ਕੋਲ ਰੱਖੀ ਦੀ ਆ, ਨਹੀਂ ਤਾਂ ਰੋਟੀ ਤੁਹਾਨੂੰ ਖਰਾਬ ਕਰਦੀ ਹੈ, ਖਾਣਾ ਸਿਰਫ ਓਨਾ ਖਾਣਾ ਚਾਹੀਦਾ ਜਿੰਨਾ ਤੁਹਾਡੇ ਸਰੀਰ ਨੂੰ ਲੋੜ ਹੋਵੇ, ਓਨਾ ਖਾਣਾ ਮੈਨੂੰ ਮਿਲ ਚੁੱਕਾ। ਸੋ ਇਹਦੀਆਂ ਇੱਦਾਂ ਦੀਆਂ ਗੱਲਾਂ ਸੁਣ ਕੇ ਜਿਹੜੀਆਂ ਕਿ ਲੋਕਾਂ ਦੇ ਕੋਲੋਂ ਸ਼ਾਇਦ ਸੁਣੀਆਂ ਸੀ ਅਤੇ ਉਹਨੇ ਬੜੀ ਪ੍ਰੀਤ ਦੇ ਨਾਲ ਆਪਣੇ ਪੱਲੇ ਬੰਨ੍ਹੀਆਂ ਸੀ, ਲੜਕੇ ਦਾ ਇੰਟਰਸਟ ਥੋੜ੍ਹਾ ਜਿਹਾ ਹੋਰ ਵੱਧ ਗਿਆ ਅਤੇ ਲੜਕੇ ਨੇ ਗੱਲਾਂ ਬਾਤਾਂ ਉਹਦੇ ਨਾਲ ਕਰਨੀਆਂ ਥੋੜ੍ਹੀਆਂ ਜਿਹੀਆਂ, ਹੋਰ ਵੀ ਜ਼ਰੂਰੀ ਸਮਝੀਆਂ। ਅਤੇ ਆਖਿਰਕਾਰ ਇਸ ਮੰਗਤੇ ਨੇ, ਇਸ ਸਿੱਧਰੇ ਵਿਅਕਤੀ ਨੇ ਇੱਕ ਬੜਾ ਇੰਪੋਰਟੈਂਟ ਲੈਸਨ ਅੱਜ ਇੱਕ ਨੌਜਵਾਨ ਨੂੰ ਦਿੱਤਾ। ਇਹਨੇ ਕਿਹਾ ਤੈਨੂੰ ਪਤਾ ਮੈਂ ਪਹਿਲਾਂ ਸਾਰਿਆਂ ਕੋਲੋਂ ਰੋਟੀ ਵੀ ਲੈ ਲੈਂਦਾ ਸੀ, ਮੈਂ ਸਾਰਿਆਂ ਕੋਲੋਂ ਪੈਸੇ ਵੀ ਲੈ ਲੈਂਦਾ ਸੀ, ਬੜੀ ਵਾਰੀ ਇੱਦਾਂ ਹੁੰਦਾ ਮੈਂ ਸਾਰਾ ਦਿਨ ਰੋਟੀ ਇਕੱਠੀ ਕਰਦਾ ਰਹਿੰਦਾ, ਕੋਈ ਵੀ ਆਉਂਦਾ ਮੈਨੂੰ ਕਹਿੰਦੇ ਰੋਟੀ ਲੈ ਲਾ ਅਤੇ ਮੈਂ ਮਨਾ ਨਹੀਂ ਸੀ ਕਰਦਾ, ਅਤੇ ਕਈ ਵਾਰੀ ਮੈਨੂੰ ਚੇਤਾ ਭੁੱਲ ਜਾਂਦਾ ਰੋਟੀ ਖਾਣ ਦਾ, ਅਤੇ ਜਦੋਂ ਆਖਿਰਕਾਰ ਮੈਂ ਬੈਠ ਕੇ ਰੋਟੀ ਖਾਣੀ ਹੁੰਦੀ ਅਤੇ ਜਿਹੜੀ ਸਵੇਰ ਵਾਲੀ ਰੋਟੀ ਮੈਂ ਵਿੱਚ ਪਾਈ ਸੀ ਉਹ ਉੱਨੀ ਦੇਰ ਨੂੰ ਖਰਾਬ ਹੋ ਚੁੱਕੀ ਹੁੰਦੀ, ਜਿਹਦੀ ਵਜ੍ਹਾ ਦੇ ਕਰਕੇ ਬਾਕੀ ਦੀਆਂ ਵੀ ਮੇਰੇ ਖਾਣ ਯੋਗ ਨਾ ਰਹਿੰਦੀਆਂ, ਜਿੰਨਾ ਕੁਛ ਵੀ ਲੋਕਾਂ ਨੇ ਦਿੱਤਾ ਹੁੰਦਾ ਸੀ, ਬਹੁਤੀ ਵਾਰੀ ਮੈਨੂੰ ਭੁੱਖੇ ਸੌਣਾ ਪੈਂਦਾ।
ਮੈਨੂੰ ਚੇਤਾ ਭੁੱਲ ਜਾਂਦਾ ਸੀ ਨਾ। ਸ਼ਾਇਦ ਇਹ ਮੰਗਤਾ ਤੇ ਆਪਣੇ ਮਨ ਦੀਆਂ ਲਾ ਰਿਹਾ ਸੀ, ਇਹਨੂੰ ਸ਼ਾਇਦ ਨਹੀਂ ਸੀ ਪਤਾ ਉਹ ਕੀ ਕਹਿ ਰਿਹਾ, ਜਾਂ ਜਿੱਦਾਂ ਲੋਕਾਂ ਨੇ ਦੱਸਿਆ ਉੱਦਾਂ ਉਹ ਬੋਲ ਰਿਹਾ ਸੀ, ਜਾਂ ਜਿਹੜਾ ਉਹਦਾ ਐਕਸਪੀਰੀਅੰਸ ਸੀ ਉਹ ਦੱਸ ਰਿਹਾ ਸੀ। ਪਰ ਲੜਕਾ ਇਹਦੇ ਵਿੱਚੋਂ ਬੜਾ ਇੰਪੋਰਟੈਂਟ ਲੈਸਨ ਕੱਢ ਰਿਹਾ ਸੀ ਕਿ ਰੋਟੀ ਓਨੀ ਖਾਓ ਜਾਂ ਓਨੀ ਆਪਣੇ ਕੋਲ ਰੱਖੋ, ਓਨੀ ਦੀ ਮੰਗ ਕਰੋ ਜਿੰਨੀ ਤੁਹਾਡੀ ਜ਼ਰੂਰਤ ਹੈ। ਜੇ ਉਹਦੇ ਤੋਂ ਵੱਧ ਰੋਟੀ ਤੁਸੀਂ ਇਕੱਠੀ ਕਰੀ ਵੀ ਜਾਓਗੇ ਤਾਂ ਉਹ ਬਾਸ ਮਾਰੂਗੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜੇ ਤੁਸੀਂ ਉਸੇ ਝੋਲੇ ਦੇ ਵਿੱਚ ਸਾਰਾ ਕੁਛ ਪਾਈ ਜਾਓਗੇ ਤਾਂ ਜਿਹੜਾ ਸਵੇਰ ਵਾਲਾ ਤੁਸੀਂ ਇਕੱਠਾ ਕੀਤਾ ਉਹਨੇ ਤੁਹਾਡੇ ਸ਼ਾਮ ਵਾਲੇ ਫਰੈਸ਼ ਨੂੰ ਵੀ ਖਰਾਬ ਕਰ ਦੇਣਾ। ਅਤੇ ਲੜਕੇ ਨੂੰ ਲੱਗ ਰਿਹਾ ਸੀ ਕਿ ਮੇਰੇ ਲਈ ਜ਼ਿੰਦਗੀ ਦੇ ਵਿੱਚ ਬੜਾ ਇੰਪੋਰਟੈਂਟ ਲੈਸਨ ਹੈ, ਜਿਹੜਾ ਸ਼ਾਇਦ ਇਸ ਸਿੱਧਰੇ ਵਿਅਕਤੀ ਨੂੰ ਬੜੀ ਆਸਾਨੀ ਦੇ ਨਾਲ ਸਮਝ ਆ ਗਿਆ। ਅਤੇ ਜਿਨ੍ਹਾਂ ਦੀ ਸਮਝ ਕੰਮ ਕਰਦੀ ਆ, ਜਿਹੜੇ ਆਪਣੇ ਆਪ ਨੂੰ ਚਾਤਰ ਚਲਾਕ ਕਲੈਵਰ ਸਮਝਦੇ ਆ, ਉਹਨਾਂ ਨੂੰ ਤਾਂ ਸ਼ਾਇਦ ਹਾਲੇ ਤੱਕ ਵੀ ਇਹ ਚੀਜ਼ਾਂ ਸਮਝ ਨਹੀਂ ਆਈਆਂ ਕਿ ਜਿੰਨੀ ਜ਼ਰੂਰਤ ਆ ਉਨਾ ਕੀ ਸਾਨੂੰ ਆਪਣੇ ਕੋਲ ਰੱਖਣਾ ਚਾਹੀਦਾ, ਚਾਹੇ ਉਹ ਧਨ ਹੋਵੇ, ਚਾਹੇ ਉਹ ਰੋਟੀ ਹੋਵੇ, ਚਾਹੇ ਕਿਸੇ ਵੀ ਕਿਸਮ ਦੀ ਕੋਈ ਵੀ ਸਾਡੀ ਐਸ਼ ਪ੍ਰਸਤੀ ਜਾਂ ਡੇਲੀ ਕੰਮ ਆਉਣ ਵਾਲਾ ਕੋਈ ਵੀ ਸਮਾਨ ਆਪਾਂ ਉਨੀ ਕੀ ਮਾਤਰਾ ਦੇ ਵਿੱਚ ਆਪਣੇ ਕੋਲ ਰੱਖੀਏ ਜਿੰਨੀ ਕੁ ਮਾਤਰਾ ਦੇ ਵਿੱਚ ਸਾਨੂੰ ਚਾਹੀਦਾ, ਅਦਰਵਾਈਜ਼ ਉਹ ਉਲਟਾ ਸਾਡੀ ਜਾਨ ਦਾ ਖਾਜ ਬਣ ਜਾਂਦਾ। ਹੁਣ ਆਪਾਂ ਗੱਡੀਆਂ ਹੀ ਲਾ ਲਈਏ, ਆਪਾਂ ਹਰ ਰੋਜ਼ ਯੂਜ਼ ਕਰਦੇ ਹਾਂ, ਜੇ ਕਿਸੇ ਨੂੰ ਇੱਕ ਦੀ ਜ਼ਰੂਰਤ ਹੈ ਤਾਂ ਉਹਨੇ ਚਾਰ ਰੱਖੀਆਂ ਅਤੇ ਉਹਦੀਆਂ ਦੂਸਰੀਆਂ ਤਿੰਨ ਖਲੋਤੀਆਂ ਨੇ ਉਹਦੀ ਕਮਾਈ ਨੂੰ ਡਰੇਨ ਕਰ ਰਹੀਆਂ। ਜੇ ਕਿਸੇ ਨੂੰ ਇੱਕ ਘਰ ਦੀ ਲੋੜ ਆ ਅਤੇ ਉਹਨੇ ਚਾਰ ਚਾਰ ਰੱਖੇ ਨੇ ਤਾਂ ਹੋ ਸਕਦਾ ਉਹ ਦੂਸਰੇ ਉਲਟਾ ਉਹਨੂੰ ਕਮਾਈ ਨਾ ਦੇ ਕੇ ਇੱਕ ਸਟੇਜ ਦੇ ਉੱਤੇ ਉਹਦੀ ਕਮਾਈ ਡਰੇਨ ਕਰਨੀ ਸ਼ੁਰੂ ਕਰ ਦੇਣ। ਜਾਂ ਇੱਦਾਂ ਕਹਿ ਲਈਏ ਕਿ ਕਿਸੇ ਦੇ ਦੋ ਕਮਰਿਆਂ ਦੇ ਵਿੱਚ ਹੀ ਸਰਦਾ ਹੈ ਅਤੇ ਉਹਨੇ 10 ਰੱਖੇ ਨੇ ਅਤੇ ਬਾਕੀ ਦੀ ਸਾਫ਼ ਸਫਾਈ 'ਚ ਹੀ ਉਹਦੀ ਕਮਾਈ ਡਰੇਨ ਹੋ ਰਹੀ ਹੈ। ਸੋ ਸਾਨੂੰ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ, ਸਾਨੂੰ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਇਹਨਾਂ ਚੀਜ਼ਾਂ ਨੂੰ ਮੈਨੇਜ ਕਰਨਾ ਪਊਗਾ। ਜਿਹੜੀ ਚੀਜ਼ ਜਿੰਨੀ ਕੁ ਮਾਤਰਾ ਦੇ ਵਿੱਚ ਸਾਨੂੰ ਚਾਹੀਦੀ ਹੈ, ਜੇ ਆਪਾਂ ਉਨੀ ਕੀ ਰੱਖੀਏ ਤਾਂ ਕਦੀ ਵੀ ਕਿਸੇ ਚੀਜ਼ ਦੀ ਸ਼ਾਇਦ ਕਿੱਲਤ ਨਾ ਆਵੇ। ਅਤੇ ਕਦੀ ਆਪਾਂ ਸੋਚ ਕੇ ਵੇਖੀਏ, ਸਾਨੂੰ ਪ੍ਰੋਬਲਮ ਬਹੁਤੀ ਆਉਂਦੀ ਉਦੋਂ ਆ ਜਦੋਂ ਕੋਈ ਵੀ ਚੀਜ਼ ਲੋੜ ਤੋਂ ਵੱਧ ਆਪਾਂ ਇਕੱਠੀ ਕਰ ਲੈਂਦੇ ਹਾਂ ਜਾਂ ਕਰਨ ਦੀ ਦੌੜ ਦੇ ਵਿੱਚ ਪੈ ਜਾਂਦੇ ਹਾਂ। ਫਿਰ ਪਿਛਲਾ ਜੋ ਅਸੀਂ ਕਮਾਇਆ ਹੁੰਦਾ, ਜੋ ਸਾਡੇ ਕੋਲ ਪਿਆ ਹੁੰਦਾ, ਉਹਦੇ ਬਾਰੇ ਤਾਂ ਸਾਡਾ ਧਿਆਨ ਹੀ ਨਹੀਂ ਰਹਿੰਦਾ। ਹੁਣ ਲੀੜਾ ਲੱਤਾ ਹੀ ਲਾ ਲਓ, ਜਿਹੜਾ ਪਹਿਲਾਂ ਲਿਆ ਹੁੰਦਾ ਉਹਦਾ ਤਾਂ ਤੁਹਾਨੂੰ ਚੇਤਾ ਹੀ ਨਹੀਂ ਰਹਿੰਦਾ, ਬੜੇ ਬੜੇ ਚਿਰਾਂ ਬਾਅਦ ਚੇਤਾ ਆਉਂਦਾ ਅਤੇ ਉਨੇ ਚਿਰਾਂ ਨੂੰ ਸ਼ਾਇਦ ਉਹ ਤੁਹਾਡੇ ਕੰਮ ਦਾ ਵੀ ਨਹੀਂ ਰਹਿੰਦਾ। ਫੈਸ਼ਨ ਮੁੱਕ ਚੁੱਕਾ ਹੁੰਦਾ ਜਾਂ ਤੁਸੀਂ ਮੋਟੇ ਹੋ ਚੁੱਕੇ ਹੁੰਦੇ। ਸੋ ਅੱਜ ਇਸ ਸਿੱਧਰੇ ਨੇ ਕਾਫੀ ਸਾਰੇ ਲੈਸਨ ਇਸ ਨੌਜਵਾਨ ਨੂੰ ਸਿਖਾਏ ਅਤੇ ਹੋ ਸਕਦਾ ਸਾਨੂੰ ਵੀ ਕੁਛ ਨਾ ਕੁਛ ਇਹਦੇ ਵਿੱਚੋਂ ਵਧੀਆ ਸਿੱਖਣ ਨੂੰ ਮਿਲੇ। ਆਸ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਊਗੀ।